राग गौड़ी पूर्वी 52 अक्षरी कबीर जियो की। एक ओंकार सतनाम करता पुरख गुर प्रसाद। 52 अक्षर लोक त्रय सब किश इनी माहे। ई अखर अखिर जाहेंगे ओए अखर इन मह नाहे। जह बोलत अक्षर आवा जह अबोल तै मन न रहावा। बोल अबोल मद है सोई जस ओहो है तस लखे न कोई। अल्लाह लहो तो क्या कहो कहो ता को उपकार। बड़क बीज मह रव रहो जा को तीन लोक बेसार। अल्लाह लहंता भेद शय कश कश पायो भेद। उल्ट भेद मन भेदयो पायो अभंग अशेद। तुरक तरीकत जानिया हिंदू वेद पुराण। मन समझावन कारणे कशु अक पढ़िए ज्ञान। ओंकार आदम जाना लिख अर मेटै ताए न माना। ओंकार लख जो कोई सोई लख मेटना ना होई। काका किरना कमल मैं पावा सस विकास संपट नहीं आवा। अर जी तहां कुसुम रस पावा अकह कह कह का समझावा। खखा एह खोड़ मन आवा खोड़े छाड़ ना दर्द सावा। खसम है जान खिमा कर रहे तो ओ ए निख ओ अख बदल। गग्गा गुर के बचन पछाना दूजी बात ना तरे काना। रह अंगम कत है ना जाई अगह गह गह गगन रहाई। घग्गा काट काट निमस सोई घट फूटे घट कबह ना होई। ता कट माहे घाट जो पावा सो घट छाड़ अव कट कत तावा। गंगा निग्रह स्नेहो कर निर्वारो संदेहा। नाही देख न भाजिए परम सियानप एह। चचा रचता चित्र है भारी तज चित्र चितोह चितकारी। चित्र बचित्र इह अवचेरा तज चित्र चित्र राग चितेरा। शशा इह छत्रपत पासा शक के न रहो साड़ के न आसा। रेवन मैं तो छिन छिन समझावा ताहि छाड़ कत आप बधावा। जजा जो तन जीवत जरावै जोबन जार जुगत सो पावै। अस जर पर जर जर जब रह तब जाए जोत उजार उलै। झज्जा उर्ज सुरज नहीं जाना रहो झिझक नाही परवाना। कत चख चख और न समझावा झगर किए झगरो ही पावा। यंजा निकट जो कट रहो दूर कहा तज जाए। जा कारण जग ढूंढ्यो
ਨਿਰ ਓ ਪਾਇ ਓ ਤਾਏ ਟਟਾ ਵਿਗਟ ਘਾਟ ਘਟ ਮਾਹੀ ਖੋਲ ਕਪਾਟ ਮਹਿਲ ਕਿ ਨਾ ਜਾਹੀ ਦੇਖ ਅਟਲ ਟਲ ਕਤਹਿ ਨਾ ਜਾਵਾਂ ਰਹਿ ਲਵਟ ਕਟ ਪਰ ਚੋ ਪਾਵਾਂ ਠੱਠਾ ਇਹ ਦੂਰ ਠਗ ਨੀਰਾ ਨੀਟ ਨੀਟ ਮਨ ਕੀਆ ਧੀਰਾ ਜਿਨ ਠਗ ਠੱਗਿਆ ਸਗਲ ਜਗ ਖਾਵਾ ਸੋ ਠਗ ਠੱਗਿਆ ਠੌਰ ਮਨ ਆਵਾ ਡੱਡਾ ਡਰ ਉਪਜੈ ਡਰ ਜਾਈ ਤਾਂ ਡਰ ਮੈਂ ਡਰ ਰਿਹਾ ਸਮਾਈ ਯੋ ਡਰ ਡਰੈ ਤਾਂ ਫਿਰ ਡਰ ਲਾਗੈ ਨਿਡਰ ਹੁਆ ਡਰ ਉਰ ਹੋਏ ਭਾਗੈ ਢੱਡਾ ਟਿਗ ਢੂੰਡੈ ਕਤ ਆਨਾ ਢੂੰਡਤ ਹੀ ਟਹਿ ਗਏ ਪੁਰਾਨਾ ਚੜ ਸੁਮੇਰ ਟੂੰਡ ਜਦ ਆਵਾਂ ਜੈ ਗੜ ਗੜਿਓ ਸੋ ਗੜ ਮਹਿ ਪਾਵਾਂ ਰਾਣਾ ਰਾਣਾ ਰੂਤ ਓ ਨਰ ਨੇਹੀ ਕਰੈ ਨਾ ਨਿਵੈ ਨਾ ਪੁੰਨ ਸੰਚਰੈ ਧਨ ਜਨਮ ਤਾਹੀ ਕੋ ਗਣੈ ਮਾਰੈ ਇਕ ਹੈ ਤਜ ਜਾਏ ਘਣੈ ਤੱਤਾ ਅਤਰ ਤਰਿਓ ਨ ਜਾਈ ਤਨ ਤ੍ਰਿ ਭਵਨ ਮਹਿ ਰਿਹੋ ਸਮਾਈ ਯੋ ਤ੍ਰਿ ਭਵਨ ਤਨ ਮਾਇ ਸਮਾਵਾਂ ਤੋ ਤੱਤ ਹੈ ਤੱਤ ਮਿਲਿਆ ਸਚ ਪਾਵਾਂ ਥੱਥਾ ਅਤਾਹ ਥਾਹ ਨਹੀਂ ਪਾਵਾਂ ਉਹ ਅਤਾਹ ਇਹੋ ਥਿਰ ਨ ਰਹਾਵਾ ਥੋੜੇ ਥਾਲ ਥਾਨਕ ਆਰੰਭੈ ਬਿਨੀ ਥਾਪ ਬਹਿ ਮੰਦਰ ਸੰਭੈ ਦੱਦਾ ਦੇਖ ਜੋ ਬਿਨਸਨ ਹਾਰਾ ਜਸ ਅਦੇਖ ਤਸ ਰਾਗ ਵਿਚਾਰਾ ਦਸਵੇਂ ਦੁਆਰ ਕੁੰਚੀ ਜਬ ਦੀਜੈ ਤੋ ਦਿਆਲ ਕੋ ਦਰਸ਼ਨ ਕੀਜੈ ਤੱਦਾ ਅਰਥ ਹੈ ਉਰਤ ਨਿਬੇਰਾ ਅਰਥ ਉਰਦ ਹੈ ਮੰਜ ਬਸੇਰਾ ਅਰਥ ਸਾੜ ਉਰਦ ਜੋ ਆਵਾਂ ਤੋ ਅਰਧ ਉਰਦ ਮਿਲਿਆ ਸੁਖ ਪਾਵਾਂ ਨੰਨਾ ਨਿਸ ਦਿਨ ਨਿਰਖਤ ਜਾਈ ਨਿਰਖਤ ਨੈਣ ਰਹੇ ਰਤਵਾਈ ਨਿਰਖਤ ਨਿਰਖਤ ਜਬ ਜਾਏ ਪਾਵਾਂ ਤਬਲੇ ਨਿਰਖ ਨਿਰਖ ਮਿਲਾਵਾਂ ਪੱਪਾ ਅਪਰ ਪਾਰ ਨਹੀਂ ਪਾਵਾਂ ਪਰਮ ਜੋਤ ਸਿਉਂ ਪਰ ਚੋ ਲਾਵਾਂ ਪਾਂਚੋ ਇੰਦਰੀ ਨਿਗ੍ਰਹਿ ਕਰੇ ਪਾਪ ਪੁੰਨ ਦੋਉ ਨਿਰਵਰਈ ਪੱਪਾ ਬਿਨ ਪੂਲਹ ਫਲ ਹੋਈ ਤਾਂ ਫਲ ਪੰਕ ਲਖੈ ਜੋ ਕੋਈ ਦੂਨ ਨਾ ਪਰਈ ਪੰਕ ਵਿਚਾਰੈ ਤਾਂ ਫਲ ਪੰਕ ਸਭੈ ਤਨ ਪਾਰੈ ਬੱਬਾ ਬਿੰਦ ਹੈ ਬਿੰਦ ਮਿਲਾਵਾ ਬਿੰਦ ਬਿੰਦ ਨਾ ਵਿਛੜਨ ਪਾਵਾਂ ਬੰਦੋ ਹੋਏ ਬੰਦਗੀ ਗਹਿ ਬੰਧਕ ਹੋਏ ਬੰਦ ਸੁਧ ਲਹਿ ਭੱਬਾ ਪੀਦ ਹੈ ਪੀਦ ਮਿਲਾਵਾ ਆਬ ਭਾਉ ਭਾਨ ਪਰ ਸੋ ਆਵਾ ਜੋ ਬਾਹਰ ਸੋ ਪੀਤਰ ਜਾਨਿਆ ਭਇਆ ਭੇਦ ਭੂ ਪਤ ਪਹਿਚਾਨਿਆ ਮਮਾ ਮੂਲ ਗਹਿਆ ਮਨ ਮਾਨੈ ਮਰਮੀ ਹੋਏ ਸੋ ਮਨ ਕੋ ਜਾਨੈ ਮਤ ਕੋਈ ਮਨ ਮਿਲਤਾ ਬਿਲ ਮਾਵੈ ਮਗਨ ਭਇਆ ਤੇ ਸੋ ਸੱਚ ਪਾਵੈ ਮਮਾ ਮਨ ਸਿਉਂ ਕਾਜ ਹੈ ਮਨ ਸਾਦੇ ਸਿੱਧ ਹੋਏ ਮਨ ਹੀ ਮਨ ਸਿਉਂ ਕਹਿ ਕਬੀਰਾ ਮਨਸਾ ਮਿਲਿਆ ਨ ਕੋਏ ਇਹੋ ਮਨ ਸਕਤੀ ਇਹੋ ਮਨ ਸੀਓ ਇਹੋ ਮਨ ਪੰਚ ਤੱਤ ਕੋ ਜੀਓ ਇਹੋ ਮਨ ਲੇ ਜੋ ਉਨ ਮਨ ਰਹਿ
ਤੋ ਤੀਨ ਲੋਕ ਕੀ ਬਾਤ ਹੈ ਕਹੇ, ਯਈਆ ਜੋ ਜਾਨੋ ਤੋ ਦੁਰਮਤ ਹਨ ਕਰ ਬਸ ਕਾਇਆ ਗਾਓ। ਰਣ ਰੁਤੋ ਭਾਜੈ ਨਹੀਂ ਸੁਰ ਥਾਰ ਓ ਨਾਉ, ਰਾਰਾ ਰਸ ਨਿਰਸ ਕਰ ਜਾਨਿਆ, ਹੋਏ ਨਰਸ ਸੋ ਰਸ ਪਹਿਚਾਨਿਆ। ਇਹ ਰਸ ਸਾਡੇ ਉਹ ਰਸ ਆਵਾ, ਉਹ ਰਸ ਪੀਆ ਇਹ ਰਸ ਨਹੀਂ ਭਾਵਾ। ਲੱਲਾ ਐਸੇ ਲਿਵ ਮਨ ਲਾਵੇ, ਅੰਤ ਨਾ ਜਾਏ ਪਰਮ ਸੱਚ ਪਾਵੇ। ਅਰਜੋ ਤਾਂ ਪ੍ਰੇਮ ਲਿਵ ਲਾਵੇ, ਤੋ ਅੱਲਾਹ ਲਹਿ ਲਹਿ ਚਰਨ ਸਮਾਵੇ। ਬਵਾ ਬਾਰ ਬਾਰ ਬਿਸਨ ਸੰਹਾਰ, ਬਿਸਨ ਸੰਹਾਰ ਨਾ ਆਵੇ ਹਾਰ। ਬਲ ਬਲ ਜੇ ਬਿਸਨ ਤਨਾ ਜਸ ਗਾਵੇ, ਬਿਸਨ ਮਿਲੇ ਸਭ ਹੀ ਸੱਚ ਪਾਵੇ। ਵਾਹਵਾ ਵਾਹੀ ਜਾਣੀਏ, ਵਾਹ ਜਾਣੇ ਇਹੋ ਹੋਏ। ਇਹੋ ਅਰ ਉਹ ਜਬ ਮਿਲੇ, ਤਬ ਮਿਲਤ ਨਾ ਜਾਣੇ ਕੋਏ। ਸੱਸਾ ਸੋ ਨੀਕਾ ਕਰ ਸੋਧੋ, ਘੱਟ ਪਰਚਾ ਕੀ ਬਾਤ ਨਰੋਧੋ। ਘੱਟ ਪਰਚੇ ਜੋ ਉਜੈ ਭਾਓ, ਪੂਰ ਰਿਹਾ ਤ੍ਰੈ ਹੈ ਤ੍ਰੈ ਭਵਨ ਰਾਓ। ਖੱਖਾ ਖੋਜ ਪਰ ਜਾ ਕੋਈ, ਜੋ ਖੋਜੈ ਸੋ ਬਹੁਰ ਨਾ ਹੋਈ। ਖੋਜ ਬੂਝ ਜੋ ਕਰੇ ਵਿਚਾਰਾ, ਤੋ ਭਵਜਲ ਤਰਤ ਨ ਲਾਵੇ ਬਾਰਾ। ਸੱਸਾ ਸੋ ਸਹ ਸੇਜ ਸਵਾਰ, ਸੋਈ ਸਹੀ ਸੰਦੇਹ ਨਿਵਾਰ। ਅਲਪ ਸੁਖ ਸਾਡ ਪਰਮ ਸੁਖ ਪਾਵਾ, ਤਬ ਇਹ ਤ੍ਰੇ ਉਹ ਕਤ ਕਹਾਵਾ। ਹਾਹਾ ਹੋਤ ਹੋਏ ਨਹੀਂ ਜਾਨਾ, ਜਬ ਹੀ ਹੋਏ ਤਬੇ ਮਨ ਮਾਨਾ। ਹੈ ਤੋ ਸਹੀ ਲਖੇ ਜੋ ਕੋਈ, ਤਬ ਉਹੀ ਉਹ ਇਹੋ ਤੇ ਹੋਈ। ਲਿਓ ਲਿਓ ਕਰਤ ਫਿਰੈ ਸਭ ਲੋਗ, ਤਾਂ ਕਾਰਨ ਵਿਆਪੇ ਬਹੁ ਸੋਗ। ਲਖਮੀ ਬਰ ਸਿਉ ਜੋ ਲਿਓ ਲਾਵੇ, ਸੋਗ ਮਿਟੈ ਸਭ ਹੀ ਸੁਖ ਪਾਵੇ। ਖੱਖਾ ਖਿਰਤ ਖਪਤ ਗਏ ਕੇਤੇ, ਖਿਰਤ ਖਪਤ ਅਜੂ ਨੈ ਚੇਤੇ। ਆਬ ਜਗ ਜਾਨ ਜੋ ਮਨਾ ਰਹੇ, ਜੈ ਕਾ ਬਿਸ਼ਰਾ ਤੈ ਥਿਰ ਲਹਿ। ਬਾਵਨ ਅੱਖਰ ਜੋਰੇ ਆਨ, ਸਕਿਆ ਨਾ ਅੱਖਰ ਏਕ ਪਛਾਣ। ਸਤ ਕਾ ਸ਼ਬਦ ਕਬੀਰਾ ਕਹੇ, ਪੰਡਿਤ ਹੋਏ ਸੋ ਅਨਪੈ ਰਹੇ। ਪੰਡਿਤ ਲੋਗਹ ਕੋ ਵਿਵਹਾਰ, ਗਿਆਨਵੰਤ ਕੋ ਤਤ ਵਿਚਾਰ। ਜਾ ਕਹਿ ਜੀਆ ਜੈਸੀ ਬੁੱਧ ਹੋਈ, ਕਹਿ ਕਬੀਰ ਜਾਣੇਗਾ ਸੋਈ। ਗਿਆਨਵੰਤ ਕੋ ਤਤ ਵਿਚਾਰ, ਜਾ ਕੇ ਜੀ ਜੈਸੀ ਬੁੱਧ ਹੋਈ, ਕਹਿ ਕਬੀਰ ਜਾਣੇਗਾ ਸੋਈ। ਪੰਡਿਤ ਲੋਕ ਕਹੋ ਬਿਹਾਰ, ਗਿਆਨਵੰਤ ਕੋ ਤਤ ਵਿਚਾਰ। ਜਾ ਕੇ ਜੀ ਜੈਸੀ ਬੁੱਧ ਹੋਈ, ਕਹਿ ਕਬੀਰ ਜਾਣੇਗਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।